ਡਾ ਕਨੇਡਾ ਮੈਂ ਜਾਣਾ। हां जी मित्रों, की हाल चाल ने जी, वेलकम बैक। लैके आ जी थोड़े लिए एक और, बार बार कहने की जरूरत नहीं, व्लॉग है थानू पता ही है ना, काफी दिन हो गए वीडियो नहीं पाई कोई, सो आज भी सोचे एक व्लॉग शुरू कर लेना। वीडियो क्यों नहीं पाई, काम ते नहीं गया कितने दिनों दा, सो ट्रैकिंग व्लॉग भी बनाया नहीं। तो ट्रैकिंग व्लॉग जो बनाओ ना, बाहर जाओ ना, तो किसी वीडियो बहुत ही पसंद आती नहीं, तक आप बहुत ही वीडियो बनाई दी नहीं। हूँ मैं चलिया काम से, ट्रक आड़ा, ट्रक आड़ा जिसे ट्रक लाई दे, ट्रक पर इतने नहीं लाया, ट्रक इतने बाहर लाया, ये लैके जाना वापा एडसन, इतने नेड़े ही आना यार, दो घंटे की ड्राइव है सारी, सो ड्राइव उतो लोड चक के वापस लैके आना, सफर करते हैं कंप्लीट, चार घंटे पाँच छः घंटे का काम है सारा, पर फिर भी थोड़ी बहुत ब्लॉग जरूर करा, तुम कुछ ना कुछ जरूर देवे। ट्रक स्टार्ट कर गया मैं इधरों पैसेंजर साइड वालों बढ़ लिना अंदर, ताकि रोड की साइड तो डोर ना खोली, उधर गड्डी गुड्डी लंघ जाए, ट्रक की सफाई करने वाली पूरी कर लाँगे फिर कद। हाँ ड्राइवर सीट उधर बहना पहला अपना। अच्छा सो सब तो पहला आप डीजल पाउन जाना है, वो पाउन चलना है पहला, है सारा कुछ, सेफ्टी वेस्ट चाहिए होंगी, सेफ्टी शू पाए ने, सेफ्टी ग्लासेस लग जाए। ट्रिप शुरू करने तो पहला समान ट्रक के चेक करके जाना बहुत जरूरी होता ना, तो वो देखता रहना, सोचता रहना कि खाड़ हेड चाहिए होंगी मिल च, एक ट्रक की प्री ट्रिप इंस्पैक्शन बहुत जरूरी आ, करनी चाहिए हमेशा, वो भी करके जरूर जावे, पर वह करनी आप उत्थे डीजल पाना वा, जिते मैं डीजल पाने चलने उ चलते हैं। आ जाओ भी दिन वधिया वा अज्ज। अच्छा वैदर, वैदर तापमान का भी पुछते उस दिन, तापमान हम ठंड जी कट गई है काफ़ी, 6-7 डिग्री प्लस के तापमान, ठंड हैगी है पर मतलब थलू थलू वाल ठंड नहीं गई, उदा थोड़ी बहुत ठंड है। लो जी पाता गया लैके बाबे का ना, इधर ना यार्ड साढ़े बहर अल कोई कंस्ट्रक्शन का काम शुरू करता इन्होंने, एपकोर जी कंपनी आ इलैक्ट्रिक कंपनी, उन्होंने मशीन मशीन इतने लगिया रिंदियां ने, पता नहीं कर रहे की है इतने, इदा भी समान जहा पैसा है, तो पिछले ट्रेलर देख लो तुरा मगर मर इधर आया मैं हूँ ही है ना, तो इधर जा रहा वापसी उधर, क्योंकि इस एरिए ही है सारे इदा अपने, तो जो गैस स्टेशन है वो गैस स्टेशन पेट्रोल पास जितों फ्यूल पाईदा, जिदा एक आते गैस प्लस भी आ, गैस पास कहीं वरत्या उरत्या नहीं, तो आ अपना जिदा लोकल जहा एरिया वा यार्ड के आले दुआले जरा, इतने कुछ ट्रक लगे होंगे हमेशा ही, हाँ हमेशा ही बंद ही होंदा वा, कभी ना इन खुले देखा वा ना खोलते ने, काफ़ी पुराना हमेशा ना बंद ही कर गई वाला गैस स्टेशन जरा, तो पेट्रोल पास जरा आप वर्तना इधरले बने, आ भी आई बिल्डिंग नवी बनी जाती है, पर पहला पता नहीं कि बनाई ही जाते हों, कुछ नहीं इतने सिर्फ खाली घा जहा एरिया होंगे, काफ़ी कुछ जरा इतने नवा बन गया भी, बिल्डिंग जी भी नवी बनी है भी नहीं होंगी पहले, सो सारा खाली यार्ड जाता सारा कुछ नवा बनाई जाते कुछ ना कुछ, इधर थोड़ी जी गांह जाके नेड़े ही यार्ड से अपना आंदा वा डीजल पाने की पंप का आ जाना, हमें देखना अभी ट्रक यार्ड है एक ए पी गिल, दूजे डंप ट्रक वाले ने इन्होंने ज़्यादा, एक इधर यू एफ ए इतने भी डीजल पा लीदा है, पर आप इतों नहीं पाते दूजे ट्रक, बंपी राइड आ गया जी इधर खब्बे बन्ने पेट्रोल पास जितों आप डीजल पाईदा, जिते वो येलो कलर का पीटर बेल्ट लगा, इधर आएगा ट्रक वाश ए बी एस वाले का, वधिया काम करते हैं सारे, वधिया करते हैं काम, तो वो लगिया ने दो चैलेंजर, एक वो लगी है किधर लगी है, तो ट्रक इतो उतो नहीं कमा के इधर वाड़ लेना साइड से काफ़ी है डीजल दे, ये चीज़ मैं दिखाई नहीं गई पहला है ना, पहली बार दिखाया इतने डीजल का पंप बहुत नेड़े ही है, मतलब पाना चाहिए वा पगड़ा बड़ी दूर चाहिए, खाती ट्रक न डीजल पाना पाला मैं, तो यी ट्रिप इंस्पैक्शन कर लाँ, फिर करते हैं थोड़े ना गलबात, चलते हैं चलते हैं, बने रहो ब्लॉग के नाल, देखो किमें चलता दिन, ट्रिप छोटी आ पर की पता छोटी ट्रिप के भी कुछ ना कुछ बड़ा इंट्रस्टिंग बन जाए, सारे ट्रक यार्ड ही ने इस एरिए सारे सारे जिदा तुम देखना चाहते होने सच, काफ़ी जाने कि एरिया किदा का, एक और ट्रक यार्ड है ना निकाया उ लगे कुछ, एक पिछे और व्डा ट्रक यार्ड है काफ़ी, वो पलदी साइड पर रोड की, तो अच्छा तुम दस्या थोड़ा कार वाश है ना, इधर पीटर बेल्ट लगा इतने,
ਅੱਗੇ ਉਹ ਹੈਗਾ ਮਿਸ਼ਨਰੀ ਟਾਇਰ ਸ਼ਾਪ ਟਰੱਕਾਂ ਦੇ ਟਾਇਰ ਰਿਪੇਅਰ ਵਗੈਰਾ ਕਰਦੇ ਹੋ। ਸੋ ਇਹ ਏਰੀਆ ਨਿਗਾਹ ਜਿਹਾ ਇੱਧਰ ਨੌਰਥ ਸਾਈਡ ਐਡਮਿੰਟਨ ਦਾ ਇੰਡਸਟਰੀਅਲ ਪਾਰਕ ਜਿਹਨੂੰ ਕਹਿ ਦਿੰਦੇ ਆ। ਮੋਸਟਲੀ ਏਰੀਆ ਪੰਜਾਬੀਆਂ ਦਾ ਹੀ ਆ, ਸੋ ਆਪਣਾ ਹੀ ਏਰੀਆ ਵਾ, ਕੋਈ ਚੱਕਰ ਵਾਲੀ ਗੱਲ ਨਹੀਂ, ਤੁਸੀਂ ਆਓ ਆਉਣਾ ਗੱਲ ਹੀ ਹੈ। ਵੈਸੇ ਵੀਡੀਓ ਦੇਖਿਆ ਕਰੋ ਜ਼ਰੂਰ। ਜਿਹੜਾ ਦਿਨ ਜਦੋਂ ਸਾਫ਼ ਹੁੰਦੇ ਆ ਨਾ, ਮੈਨੂੰ ਯਾਦ ਆ ਜਦੋਂ ਮੈਂ ਨਿੱਕਾ ਹੁੰਦਾ ਸੀ, ਇਹਨਾਂ ਦਿਨਾਂ ਦੇ ਵਿੱਚ ਬੜੀ ਖੁਸ਼ੀ ਹੁੰਦੀ ਸੀ ਕਿ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਤਾਂ ਬਾਹਰ ਜਾ ਸਕਦੇ ਹੋ, ਪਾਰਕ ਘੁੰਮ ਸਕਦੇ ਹੋ ਨਾ, ਸਾਈਕਲ ਲੈ ਕੇ ਬਾਹਰ ਤੁਰੇ ਫਿਰੋ, ਕੋਈ ਚੱਕਰ ਨਹੀਂ, ਬਾਹਰ ਸੈਰ ਕਰਨ ਜਾ ਸਕਦੇ ਹੋ। ਬਾਅਦ ਦਿਨ ਜਿਹੜੇ ਥੋੜ੍ਹੇ ਥੋੜ੍ਹੇ ਸਾਫ਼ ਹੁੰਦੇ ਦੇਖ ਕੇ ਬੜੀ ਮਨ ਨੂੰ ਖੁਸ਼ੀ ਹੁੰਦੀ ਹੈ, ਬਹੁਤ ਤਸੱਲੀ ਮਿਲਦੀ ਕਿ ਚੱਲ ਹੁਣ ਬਾਹਰ ਜਾਣ ਜੋਗੇ ਹੋ ਗਏ। ਸੋ ਹਰੇਕ ਜਦੋਂ ਵੀ ਵਿੰਟਰ ਖਤਮ ਹੁੰਦੀ ਆ, ਜਦੋਂ ਗਰਮੀ ਸਿਆਲ ਖਤਮ ਹੋਣਾ, ਗਰਮੀਆਂ ਸ਼ੁਰੂ ਹੋਣੀਆਂ ਹਮੇਸ਼ਾ ਬਹੁਤ ਵਧੀਆ ਚੀਜ਼ ਹੁੰਦਾ ਆੜੇ ਦਿਨ ਆਉਣੇ ਜਦੋਂ ਸ਼ੁਰੂ ਹੁੰਦਾ ਨਾ, ਉਹਦੇ ਬੜਾ ਬਹੁਤ ਵਧੀਆ ਲੱਗਦਾ। ਭਾਵੇਂ ਤੁਸੀਂ ਹੁਣ ਮੈਂ ਜਿੱਦਾਂ ਟਰੱਕ 'ਤੇ ਵੀ ਜਾ ਰਿਹਾ ਵਾਂ, ਮੈਨੂੰ ਵਧੀਆ ਲੱਗਦਾ ਕਿ ਵਿੰਡੋ ਖੋਲ੍ਹ ਕੇ ਡਰਾਈਵ ਕਰੀ ਜਾਓ, ਕੋਈ ਚੱਕਰ ਨਹੀਂ, ਬਾਹਰ ਟਰੱਕ 'ਚੋਂ ਨਿਕਲ ਕੇ ਇੰਨਾ ਡਰ ਨਹੀਂ ਲੱਗਦਾ ਕਿ ਜ਼ਿਆਦਾ ਵੀ ਠੰਡ ਨਹੀਂ ਹੋਣੀ ਹੈ ਨਾ। ਇਹ ਗੱਲਾਂ ਨਹੀਂ, ਇਹ ਗੱਲਾਂ ਬਹੁਤ ਜ਼ਰੂਰੀ ਨੇ, ਇਹ ਗੱਲਾਂ ਵਧੀਆ ਲੱਗਦੀਆਂ ਨੇ ਗਰਮੀਆਂ ਦੀਆਂ ਇੱਥੇ, ਅਤੇ ਗਰਮੀਆਂ ਜਿਹੜੀਆਂ ਨੇ ਜਿਹੜੇ ਆਹ ਵਾਲੇ ਦਿਨ ਨੇ, ਜਿੱਦਾਂ ਹੁਣ ਅਪ੍ਰੈਲ ਮਈ ਅਤੇ ਅਪ੍ਰੈਲ ਅਤੇ ਮਈ ਆ, ਜੂਨ ਦੇ ਵਿੱਚ ਫਿਰ ਬਹੁਤੀ ਗਰਮੀ ਹੋ ਜਾਂਦੀ ਆ, ਫਿਰ ਟਰੱਕ 'ਚ ਏਸੀ ਦੀ ਲੋੜ ਪੈ ਜਾਂਦੀ ਆ, ਅਤੇ ਜੂਨ ਜੁਲਾਈ ਗਰਮੀ ਹੋ ਜਾਂਦੀ ਆ, ਫਿਰ ਅਗਸਤ ਦੇ ਵਿੱਚ ਜਾ ਕੇ ਬਹੁਤੀ ਠੰਡ ਹੋ ਜਾਂਦੀ ਆ, ਫਿਰ ਔਖੀ ਹੈ ਕੰਮ। ਉਹ ਦਿਨ ਮਾੜੇ ਹੁੰਦੇ ਜਿਹੜੇ ਅਗਸਤ ਵਿੱਚ ਫਿਰ ਠੰਡ ਹੋਣੀ ਸ਼ੁਰੂ ਹੁੰਦੀ, ਫਿਰ ਹੁੰਦਾ ਕਿ ਯਾਰ ਹੁਣ ਫਿਰ ਗੜੇਚ ਦਾ ਕੰਮ, ਸਨੋਅ ਦਾ। ਹੁਣ ਜਿੱਦਾਂ ਤੁਸੀਂ ਦੇਖ ਹੀ ਸਕਦੇ ਆਲੇ ਦੁਆਲੇ ਕਿ ਸਨੋਅ ਜਿਹੜੀ ਆ ਉਹ ਹੈਗੀ ਨਹੀਂ ਆ ਲਗਭਗ ਕਿਤੇ ਵੀ, ਮਤਲਬ ਸਾਰੇ ਬੰਨੇ ਮੈਲਟ ਹੋ ਚੁੱਕੀ ਆ ਸਦੋਂ, ਹੈ ਨਾ। ਸੋ ਸਨੋਅ ਦਾ ਕੰਮ ਖਤਮ ਹੀ ਆ ਲਗਭਗ, ਪਰ ਪਤਾ ਨਹੀਂ ਫਿਰ, ਪਹਿਲਾਂ ਮੈਂ ਮਹੀਨਾ ਹੋ ਗਿਆ ਮੈਨੂੰ ਇਹੋ ਗੱਲ ਕਰਦੇ ਨੂੰ ਕਿ ਸਨੋਅ ਖਤਮ ਹੋ ਗਈ। ਤਾਂ ਡਬਲੀਆਂ ਮਰੀਆਂ ਨੇ ਟਰੱਕ ਤਾਂ ਇੱਧਰ 162 ਲੀਟਰ ਪੈ ਗਿਆ ਵਾ, ਅਤੇ ਅੱਜ ਪੈਣਾ ਆ ਫਿਰ, ਸਾਡਾ ਟੈਂਕ ਖਾਲੀ ਹੋਈ ਸੀਗੇ ਇਹਦੇ, 100-800 ਲੀਟਰ ਪੈਣਾ ਇਹਦੇ 'ਚ ਇੱਦਾਂ ਹੀ। ਅਤੇ ਆਹ ਚੈੱਕ ਕਰਦੀ ਹੈ ਫਿਰ ਕਰਦੇ ਹਾਂ। ਸੋ ਇੱਕ ਪਰਲਾ ਟੈਂਕ ਜਿਹੜਾ ਭਰ ਗਿਆ ਵਾ, ਉਹਦੇ ਵਾਲਾ ਟੈਂਕ ਭਰਦੀ ਹੈ ਟੈਂਕ। ਸੱਚ ਇੱਕ ਵਾਰੀ ਸਵਾਲ ਵੇਖਿਆ ਸੀਗਾ ਮੈਂ, ਕਹਿੰਦਾ ਟੈਂਕ 2 ਕਿਉਂ ਆ ਟਰੱਕ ਦੇ, ਬੜਾ ਓਬਵੀਅਸ ਜਿਹਾ ਜਵਾਬ ਹੈ ਉਹਦਾ, ਟੈਂਕ 2 ਤਾਂ ਨੇ ਤਾਂ ਕਿ ਵੱਧ ਫਿਊਲ ਰੱਖ ਸਕੀਏ ਉਹਦੇ 'ਚ, ਜ਼ਿਆਦਾ ਦੂਰ ਜਾ ਸਕੀਏ ਬਿਨਾਂ ਫਿਊਲ ਪਾਉਣ ਤੋਂ। ਇੱਦਾਂ ਲੱਗਾ ਦੂਜਾ ਫਿਊਲ ਟੈਂਕਰ, ਆਹ ਦੇਖੋ ਇਹਦੇ ਵੀ 2 ਟੈਂਕ ਨੇ, ਇਹ ਪਰ ਬਹੁਤ ਵੱਡੇ ਟੈਂਕ ਨੇ। ਜ਼ਿਆਦਾਤਰ ਥੋੜ੍ਹੇ ਮਾਰ ਕੇ ਚੈੱਕ ਕਰੀਦਾ ਵਾ, ਪਰ ਜਦੋਂ ਹੁਣ ਥੋੜ੍ਹੇ ਦੀ ਕਮੀ ਹੈ ਨਾ, ਫਿਰ ਪੈਰ ਮਾਰ ਕੇ ਚੈੱਕ ਕਰੀਦਾ ਟਾਇਰ ਕਿਹੜੇ ਬੂਟ ਹੈ। ਸਟੀਲ ਟੋ ਬੂਟ ਨੇ, ਬਹੁਤ ਜ਼ਿਆਦਾ ਪਾਵਰ ਹੈ ਇਹਨਾਂ ਦੇ ਵਿੱਚ। ਟਰੱਕ ਸਟੋਪ ਦਿਖਾਉਂਦਾ ਹੈ ਨਾ ਪੂਰਾ, ਆਪਣਾ ਪੈਟਰੋ ਦਿਖਾਉਂਦਾ ਪੂਰਾ ਕਿਹੜੇ ਕਿਹੜੇ ਟਰੱਕ ਲੱਗੇ। ਸੋ ਇੱਧਰ ਇੱਕ ਅਲੱਗ ਪੀਟਰ ਪਿਓ, ਇੱਧਰੋਂ ਆਹ ਸਾਰਾ ਖਾਲੀ ਏਰੀਆ, ਉਹ ਨਹੀਂ ਗਿਆ ਸਟੋਰ ਆ ਵਗੈਰਾ, ਵਾਸ਼ਰੂਮ ਵਗੈਰਾ ਉੱਥੇ ਆ, ਉਹ ਨਹੀਂ ਜੀ ਫਟ ਗਈ ਲੋ, ਧਿਆਨ ਨਾਲ ਦੇਖੋ। ਅਤੇ ਇੱਧਰ ਆੜੇ ਬਾਕੀ ਲੱਗੇ ਆਪਣੇ 3 ਟਰੱਕ ਲੱਗੇ ਆ ਥੋੜ੍ਹੇ ਜਿਹੜੇ, ਆ ਯਾਰ ਮਿੱਤਰ ਲੱਗਦਾ ਇੱਥੇ ਸਫਾਈ ਕਰਦਾ, ਇਹ ਬਾਈ ਕੇਅਰ ਟੇਕ ਕਰਦਾ ਹੋਣਾ ਵਾ ਪੂਰੇ ਇਹਦੀ ਪੰਪਾਂ ਦੀ। ਆਪਣੀ ਅਤੇ ਦਿਨ ਬਦਲਦਿਆਂ ਦੀ ਗੱਲ ਕਰਦਾ ਸੀਗਾ ਮੈਂ, ਕਿ ਜਦੋਂ ਠੰਡ ਤੋਂ ਗਰਮੀ ਹੋਣੀ ਸ਼ੁਰੂ ਹੁੰਦੀ ਆ, ਫਿਰ ਆਹ ਵੀ ਜਿਹੜਾ ਸਟੈਪ ਆਪਣਾ ਸ਼ੁਰੂ ਹੋ ਜਾਂਦਾ। ਜੇ ਤੁਹਾਡਾ ਯਾਰਡ ਪੱਕਾ ਨਾ ਹੋਵੇ, ਮਿੱਟੀ ਵਾਲਾ ਹੋਵੇ, ਤਾਂ ਫਿਰ ਆਹ ਜਿਹੜਾ ਚਿੱਕੜ ਦਾ ਰੌਲਾ ਵੀ ਜ਼ਿਆਦਾ ਵੱਡਾ ਹੋ ਜਾਂਦਾ, ਮਤਲਬ ਚਿੱਕੜ ਜਿਹੜਾ ਵਾ ਫਿਰ ਇਹਦੇ 'ਚ ਟਰੱਕ ਫਸਣੇ ਸ਼ੁਰੂ ਹੋ ਜਾਂਦੇ, ਜੇ ਲੋਡਡ ਵਗੈਰਾ ਹੋਣ ਖਾਲੀ ਵੀ ਫਸ ਜਾਂਦੇ ਨੇ, ਜਿੱਦਾਂ ਉੱਥੇ ਵੀ ਥੋੜ੍ਹਾ ਚਿੱਕੜ ਆ, ਉਹ ਵੀ ਚਿੱਕੜ ਆ, ਜਿੱਥੇ ਸੁੱਕਾ ਉੱਥੇ ਚਲੋ ਕੋਈ ਨਾ, ਪਰ ਜਦੋਂ ਜਿਹੜੀ ਬਰਫ਼ ਜਿਹੜੀ ਪਿਘਲਦੀ ਆ, ਪਾਣੀ ਬਣਦੀ ਆ, ਅਤੇ ਮਿੱਟੀ 'ਚ ਧੱਸ ਜਾਂਦੀ ਆ, ਅਤੇ ਮਿੱਟੀ ਦਾ ਚਿੱਕੜ ਬਣ ਜਾਂਦਾ ਆ, ਓਬਵੀਅਸ ਗੱਲਾਂ ਨੇ, ਪਰ ਹੋ ਜਾਂਦਾ ਇੱਦਾਂ, ਫਿਰ ਬਹੁਤ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਕਈ ਵਾਰੀ। ਥੋੜ੍ਹੀ ਟਾਰ ਪਿਆ ਉੱਪਰ ਲੋਡ ਦੇ ਡੈੱਕ ਦੇ ਉੱਪਰ, ਉਹ ਵਾਲੀ ਆਪਾਂ ਨੂੰ ਚਾਹੀਦੀ ਨਹੀਂ, ਉਹ ਮੈਂ ਲਾ ਦੇਣੀ ਇੱਥੇ, ਜਿਹੜੀਆਂ 2 ਟਾਰਪਾਂ ਆਪਣੀ ਚਾਹੀਦੀਆਂ ਉੱਧਰ ਹੈਗੀਆਂ ਨੇ ਜਾਲੇ ਦੇ ਵਿੱਚ ਪੜਦੇ ਬੰਨੇ, ਉਹਨੂੰ ਲਾ ਕੇ ਆਹ ਟ੍ਰੇਲਰ ਲੈ ਜਾਣਾ ਆਪਾਂ। ਅੱਛਾ, ਸੋ ਇੱਕ ਕਮੈਂਟ ਆਇਆ ਸੀ ਨਾ ਇੱਕ ਵੀਰ ਦਾ, ਬਾਈ ਕਹਿੰਦਾ ਕਿ ਇਹ ਵੀਰੇ ਜਿਹੜੀਆਂ ਤੇਰੀਆਂ ਪੁਰਾਣੀਆਂ ਵੀਡੀਓ ਨੇ, ਉਹਨਾਂ ਦੇ ਵਿੱਚ ਤਾਂ ਬੜੀ ਇਨਫੋਰਮੇਸ਼ਨ ਸੀ, ਜਿੱਦਾਂ ਕਦੀ ਹੁਣ ਤੂੰ ਵੀਡੀਓ ਦੇ ਵਿੱਚ ਇੰਨੀ ਇਨਫੋਰਮੇਸ਼ਨ ਕਿਉਂ ਨਹੀਂ ਦਿੰਦਾ, ਹੁਣ ਬਸ ਵਲੌਗ ਵੀ ਕਿਉਂ ਬਣਾਉਂਦਾ ਆ। ਉਹਦਾ ਕਾਰਨ ਮੈਂ ਦੱਸਦਾ ਕਿ ਉਹਦਾ ਕਾਰਨ ਇਹ ਆ ਕਿ
ਬਲੌਗ ਜਿਹੜੀ ਇਨਫੋਰਮੇਸ਼ਨ ਵਾਲੀਆਂ ਵੀਡੀਓਜ਼ ਨੇ ਉਹ ਹੈਗੀਆਂ ਨੇ ਸਾਰੀਆਂ ਲਗਭਗ ਖਤਮ ਹੀ ਹੋ ਗਈਆਂ ਨਾ ਹੋਰ ਇਨਫੋਰਮੇਸ਼ਨ ਤਾਂ ਕਿਹੜੀ ਦੇ ਸਕਦੇ ਹਾਂ ਹੋਰ ਜਿਹੜੀ ਕੋਈ ਗੱਲਬਾਤ ਇੱਥੇ ਕਦੇ ਵਲੌਗ ਦੇ ਵਿੱਚ ਸਾਹਮਣੇ ਆ ਜਾਂਦੀ ਉਹਦੀ ਇਨਫੋਰਮੇਸ਼ਨ ਹੀ ਦੇ ਦਈਦੀ ਹੈ ਨਾ ਮਤਲਬ ਟਰੱਕਾਂ ਬਾਰੇ ਉੱਦਾਂ ਵੀ ਪਰ ਮਤਲਬ ਜੇ ਤੁਸੀਂ ਸਪੈਸੀਫਿਕਲੀ ਕਲੀਅਰ ਕੱਟ ਇਨਫੋਰਮੇਸ਼ਨ ਚਾਹੁੰਦੇ ਹੋ ਉਹ ਤਾਂ ਹੋਰ ਜਿੰਨਾ ਕੁ ਮੈਨੂੰ ਪਤਾ ਮੈਂ ਵੀਡੀਓਜ਼ ਬਣਾ ਦੀ ਉਹਦੇ ਬਾਰੇ ਬਾਕੀ ਜੇ ਕੋਈ ਆਈਡੀਆ ਉਹ ਦਿਮਾਗ 'ਚ ਉਹ ਵੀ ਬਣਾ ਦਾਂਗੇ ਅਤੇ ਵੈਸੇ ਵੀ ਉਹ ਵੀਡੀਓਜ਼ ਜਿਹੜੀਆਂ ਬਹੁਤੀਆਂ ਦੇਖੀਆਂ ਕੋਈ ਪਸੰਦ ਨਹੀਂ ਕਰਦਾ ਮੈਂ ਇੱਕ ਹਿਸਾਬ ਲਾਇਆ ਸੀ ਕਿ ਜ਼ਿਆਦਾ ਜਣੇ ਜੇ ਦੇਖਦੇ ਆ ਮੈਨੂੰ ਜਾਂ ਟਰੈਕਿੰਗ ਵਲੌਗਸ ਦੇਖ ਕੇ ਰਾਜੀ ਨੇ ਉਹ ਸਿਰਫ ਵਲੌਗ ਦੇਖਣੇ ਚਾਹੁੰਦੇ ਨੇ ਉਹ ਵਾਲੀਆਂ ਜਿਹੜੀਆਂ ਬਸ ਇੱਦਾਂ ਤੁਰੇ ਫਿਰਦੇ ਦੀਆਂ ਜਾਂ ਇੱਧਰ ਚਲਾਈ ਕਰੀ ਉੱਧਰ ਚਲੋਗੀ ਕਿਉਂਕਿ ਮਨੋਰੰਜਨ ਜਿਹੜਾ ਵਾ ਉਹ ਹਰੇਕ ਹਰ ਕੋਈ ਚਾਹੁੰਦਾ ਕਿ ਮਨੋਰੰਜਨ ਹੋਵੇ ਜਿਹੜੀ ਕੋਈ ਜਾਣਕਾਰੀ ਆ ਉਹ ਲੈ ਕੇ ਰਾਜੀ ਨਹੀਂ ਹੈ ਕਿਉਂਕਿ ਸਾਨੂੰ ਪਤਾ ਹੀ ਆ ਸੋ ਉਹਨਾਂ ਨੂੰ ਬਣਾਉਣ ਦਾ ਕੋਈ ਖਾਸ ਫਾਇਦਾ ਨਹੀਂ ਹੁੰਦਾ ਹਾਂ ਜ਼ਰੂਰ ਜੇਕਰ ਵਲੌਗ ਦੇ ਵਿੱਚੋਂ ਕੋਈ ਨਾ ਕੋਈ ਤੁਹਾਨੂੰ ਸਿੱਖਣ ਨੂੰ ਮਿਲਦਾ ਤਾਂ ਬਹੁਤ ਵਧੀਆ ਗੱਲ ਹੈ ਨਹੀਂ ਤਾਂ ਫਿਰ ਵੀਡੀਓਜ਼ ਇੱਦਾਂ ਹੀ ਆ ਬਸ ਵਲੌਗ ਹੀ ਚੱਲਣਗੇ ਚਾਹ ਟਾਰ ਪਏ ਆਪਾਂ ਸੁੱਟ ਲੈਣੀ ਚਾਹੀਦੀ ਨਹੀਂ ਆਪਾਂ ਨੂੰ ਹੈ ਨਾ ਅਤੇ ਬੈਕ ਆਪਾਂ ਖਾਲੀ ਕਰਕੇ ਲੈ ਕੇ ਜਾਂਦੇ ਰੇਡੀਓ ਉਹ ਤੇਰਾ ਪਕਾ ਦੇ ਉੱਥੇ ਜਾ ਕੇ ਨਾ ਚਲਾਉਣੀ ਪਏ ਉਹ ਉੱਪਰ ਵਾਲੀ ਸਟ੍ਰੈਪ ਹੈ ਉਹਨੂੰ ਸਾਂਭ ਲਈਏ ਅਤੇ ਬਾਹਰ ਜਿਹੜਾ ਸਾਂਭ ਲਈਏ ਫਿਰ ਚੱਲਦੇ ਹਾਂ ਚੱਲਦੇ ਹਾਂ ਐਡਸਨ ਮਿਲ ਟਰੱਕ ਦੇ ਟਰੱਕ ਯਾਰਡ ਦੇ ਵਿੱਚ ਲੱਗੀ ਕਿ ਟੌਰ ਨਾ ਨਸ਼ੇ ਕਰਦੇ ਨੇ ਮੰਦੜੇ ਨੇ ਹਾਲ ਵੇ ਗੇੜਾ ਮਾਰਦੇ ਸ਼ਮਾਹੀ ਕਦ ਸਾਲ ਵੇ ਨਸ਼ੇ ਕਰਦੇ ਨੇ ਮੰਦੜੇ ਨੇ ਹਾਲ ਵੇ ਗੇੜਾ ਮਾਰਦੇ ਸ਼ਮਾਹੀ ਕਦ ਸਾਲ ਵੇ ਲਾਗੇ ਇਹਨਾਂ ਨਾਲ ਨਿਗਾ ਬੂਹੇ ਵੱਲ ਰਹਿੰਦੀ ਗੱਲ ਸੱਚੀ ਸਿਆਣਿਆਂ ਦਾ ਕਿਹੜਾ ਰੋਲ ਦੂਜੇ ਮਨ ਮੇਰੀ ਧੱਪ ਵਰਗੀ ਵੇ ਸੱਚ ਮੈਂ ਨਹੀਂ ਡਰਾਈਵਰ ਦਾ ਲੈਣਾ ਰੋਲ ਦੂਜੇ ਮਨ ਮੇਰੀ ਧੱਪ ਵਰਗੀ ਵੇ ਸੱਚ ਮੈਂ ਨਹੀਂ ਡਰਾਈਵਰ ਦਾ ਲੈਣਾ ਅੱਛਾ ਸੱਚ ਜਿਨ੍ਹਾਂ ਜਿਨ੍ਹਾਂ ਨੇ ਉਹ ਟਰੱਕ ਫਸੇ ਵਾਲੀ ਵੀਡੀਓ ਦੇਖੀ ਮੇਰੀ ਹੈ ਨਾ ਉਹਨਾਂ ਨੂੰ ਯਾਦ ਹੋਣਾ ਆਇਆ ਕਿ ਇੱਕ ਬਾਈ ਸੀਗਾ ਹੈਲਪ ਕਰਦਾ ਸੀ ਮੇਰੀ ਟਰੱਕ ਕੱਢਣ ਦੀ ਉਹ ਸ਼ਵਲ ਆਪਣੀ ਛੱਡ ਗਿਆ ਸੀ ਉੱਥੇ ਹੀ ਉਹ ਚਲ ਗਿਆ ਸੀਗਾ ਵੀ ਸ਼ਵਲ ਉੱਥੇ ਰਹਿ ਗਈ ਸੀ ਉਹਨੇ ਚੇਤਾ ਭੁੱਲ ਗਿਆ ਨਾ ਸੋ ਇਹ ਸ਼ਵਲ ਜਿਹੜੀ ਹੈ ਆਪਾਂ ਯਾਰਡ 'ਚ ਲੈ ਕੇ ਰੱਖਦੀ ਆ ਇਹਨੂੰ ਆਪਾਂ ਇੱਕ ਯਾਦਗਿਰੀ ਰੱਖ ਲੈਂਦੇ ਹਾਂ ਕਿ ਲੇਕ ਦੇ ਵਿੱਚ ਵੀ ਟਰੱਕ ਫਸਾਇਆ ਸੀ ਉਹਦੀ ਚਲੋ ਵੀ ਚੱਲੀਏ ਬਹੁਤ ਹੋਈ ਗੱਲਾਂ ਤੁਰੇ ਜਾਂਦੇ ਕਰਦੇ ਗੱਲਬਾਤ ਲਓ ਜੀ ਪਹੁੰਚ ਗਿਆ ਇੱਥੇ ਐਡਸਨ ਮਿਲ ਜਿੱਥੋਂ ਲੋਡ ਚੱਕਣਾ ਬਾਹਰੋਂ ਤੁਹਾਨੂੰ ਜੋ ਦਿਖਾਉਂਦੇ ਹਾਂ ਅਤੇ ਅੱਜ ਥੋੜ੍ਹੀ ਜਿਹੀ ਵੇਟਿੰਗ ਪੈ ਗਈ ਆ ਜਿੱਥੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਇੱਕ ਸਾਹਮਣੇ ਟਰੱਕ ਲੱਗਾ ਆ ਅਤੇ ਉੱਧਰ ਜਿੱਥੇ ਐਗਜ਼ਿਟ ਤਾਂ ਐਂਟਰੈਂਸ ਬਣੀ ਆ ਉੱਥੇ ਵੀ ਦੋ ਟਰੱਕ ਲੱਗੇ ਹੋਏ ਨੇ ਇੱਕ ਉਹ ਲੱਗਾ ਆ ਆਹ ਵਾਲਾ ਇੱਕ ਉਹਦੇ ਅੰਦਰ ਵੀ ਆ ਮਿਲ ਦੇ ਜਿੱਥੇ ਲੋਡਿੰਗ ਵਗੈਰਾ ਕਰਦੇ ਆ ਸੋ ਇੱਥੇ ਵੇਟ ਕਰਨੀ ਪੈਣੀ ਆਪਾਂ ਨੂੰ ਧੂੰਆਂ ਮਾਰੀ ਆ ਪੂਰੀ ਜੋਰਾ ਸ਼ੋਰਾਂ ਨਾਲ ਅੱਜ ਮਿਲ ਉਹੀ ਦੋ ਘੰਟੇ ਦੀ ਡਰਾਈਵ ਸੀਗੀ ਸਿੱਧੀ ਸਿੱਧੀ ਡਰਾਈਵ ਆ ਐਡਮਿੰਟਨ ਤੋਂ ਐਡਸਨ ਰੋਡ ਵੀ ਸਾਫ਼ ਨੇ ਅੱਜ ਦਿਨ ਸਾਫ਼ ਆ ਵਧੀਆ ਆ ਤਾਂ ਆਹ ਹੈਗਾ ਇੱਥੇ ਇੱਥੇ ਮਤਲਬ ਟਰੱਕ ਲੈ ਕੇ ਹਮੇਸ਼ਾ ਵੇਟ ਕਰਨ ਲਾ ਲਈਦੇ ਆ ਆਹ ਲੈ ਕੇ ਲਾਇਆ ਵਾ ਇੱਧਰ ਆ ਦੂਜਾ ਲੰਬਰ ਯਾਰਡ ਆ ਇੱਕ ਇੱਥੇ ਜਿਹੜੀ ਉਹ ਲੱਕੜ ਕੱਟ ਕੱਟ ਕੇ ਇੱਥੇ ਢੇਰ ਲਾਈ ਜਾਂਦੇ ਆ ਕਾਫ਼ੀ ਵੱਡਾ ਵਿੱਚ ਤੁਹਾਨੂੰ ਹੁਣ ਇੱਥੋਂ ਤਾਂ ਆਈਡੀਆ ਨਹੀਂ ਲੱਗਣਾ ਪਰ ਬਹੁਤ ਵੱਡਾ ਪਿੱਛੇ ਤੱਕ ਬਹੁਤ ਦੂਰ ਤੱਕ ਜਾ ਬਸ ਹੁਣ ਵੇਟ ਆ ਕਰਕੇ ਵੇਟ ਤਾਂ ਫਿਰ ਅੰਦਰ ਜਾ ਕੇ ਲੋਡਿੰਗ ਕਰਵਾ ਕੇ ਅਤੇ ਫਿਰ ਅੱਗੇ ਵੀ ਕਰਦੇ ਹਾਂ ਆਪਾਂ ਗੱਲਬਾਤ ਬਣੇ ਰਹੋ ਬਲੌਗ ਲਓ ਜੀ ਉਹ ਟਰੱਕ ਜਿਹੜਾ ਸੀਗਾ ਲਾਸਟ ਵਾਲਾ ਉਹ ਆ ਗਿਆ ਬਾਹਰ ਹੁਣ ਅਤੇ ਦੋ ਲੱਗੇ ਨੇ ਅੰਦਰ ਬੇ ਖਾਲੀ ਆ ਹੁਣ ਹੁਣ ਮੈਂ ਬੇ 'ਚ ਜਾ ਸਕਦਾ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਇੱਧਰ ਆਪਾਂ ਪਾ ਲਈ ਦੂਜੀ ਸੇਫਟੀ ਵੈਸਟ ਜਿਹੜੀ ਕਿ ਅੰਦਰ ਵੇਅਰ ਹਾਊਸ ਦੇ ਵਿੱਚ ਜਾ ਕੇ ਪਾਉਣੀ ਜ਼ਰੂਰੀ ਹੁੰਦੀ ਆ ਨਹੀਂ ਤਾਂ ਉਹ ਤੁਹਾਨੂੰ ਲੋਡ ਨਹੀਂ ਦਿੰਦੇ 15 ਤੋਂ 20 ਮਿੰਟ ਲੱਗੇ ਨੇ ਜ਼ਿਆਦਾ ਟਾਈਮ ਨਹੀਂ ਲਾਇਆ ਨਹੀਂ 20 ਵੱਧ ਲੱਗੇ 30-40 ਮਿੰਟ ਲੱਗੇ ਨੇ 30-40 ਮਿੰਟ ਲੱਗੇ ਨੇ ਇਹਨਾਂ ਦਾ ਲੋਡ ਉਹਨਾਂ ਸਾਰਿਆਂ ਦਾ ਕਰਨ 'ਤੇ ਮੇਰੀ ਵਾਰੀ ਆ ਗਈ ਆ ਸੋ ਫੋਨ ਕਾਲ ਕਰ ਦਿੰਦੇ ਆ ਅੰਦਰ ਨਾ ਜਦੋਂ ਆਪਾਂ ਇੱਥੇ ਆਈਦਾ ਉਹਨਾਂ ਨੂੰ ਕਾਲ ਕਰਕੇ ਦੱਸ ਦਈਦਾ ਕਿ ਇੱਦਾਂ ਲੋਡ ਚੱਕਣ ਆਇਆ ਫਲਾਣਾ ਫਲਾਣਾ ਆਪਣਾ ਨੰਬਰ ਆ ਫਿਰ ਉਹ ਫੋਨ 'ਤੇ ਕਾਲ ਕਰਕੇ ਦੱਸ ਦਿੰਦੇ ਕਿ ਚੱਲ ਠੀਕ ਆਇਆ ਮੈਂ ਤਰ੍ਹਾਂ ਤਰ੍ਹਾਂ ਹੋ ਗਿਆ ਬੇ ਖਾਲੀ ਜਦੋਂ ਮੈਂ ਪਿਛਲੀ ਵਾਰ ਆਇਆ ਸੀ ਉਦੋਂ ਮੇਰੇ ਸਾਹਮਣੇ ਇੱਥੇ ਸਲੋਅ ਸੀ ਕਾਫ਼ੀ ਹੁਣ ਸਲੋਅ ਦਾ ਜਿਹੜਾ ਕਾਫ਼ੀ ਫਰਕ ਆ ਜਿੱਦਾਂ ਉਹ ਯਾਰ ਮਿੱਤਰ ਆ ਉਹਨੇ ਟਰੱਕ ਨੂੰ ਬਾਹਰ ਕੱਢ ਲਿਆ ਵਾ ਅਤੇ ਬਾਹਰ ਕੱਢ ਕੇ ਅਤੇ ਟਰੱਕ ਆਪਣੇ ਟ੍ਰੇਲਰ ਦੇ ਉੱਪਰ ਜਿਹੜੀਆਂ ਸਟਰੈਪਾਂ ਵਗੈਰਾ ਸੁੱਟਣ ਲੱਗ ਪਿਆ ਹੈ ਨਾ ਜਿਹੜੀਆਂ ਟਾਰਪਾਂ ਨੇ ਉਹ ਇੱਧਰ ਆ ਪਿੱਛੇ ਆ ਗਏ ਜਿਹੜੀਆਂ ਉੱਥੇ ਪਾਈ ਦੀਆਂ ਇੱਧਰ ਟ੍ਰੇਨ ਡਰਾਈਵ ਵੀ ਜਾਂਦਾ ਨਾਲ ਦੀ ਨਾਲ ਆਹ ਪਿੱਛੇ ਵਾਲਾ ਡੋਰ ਜਿਹੜਾ ਖੁੱਲ੍ਹਾ ਆ ਅਤੇ ਇੱਧਰੋਂ ਵੀ ਆਪਾਂ ਵੜ ਜਾਣਾ ਇਹਦੇ 'ਚ ਇੱਥੇ ਵੜਨ ਲੱਗਿਆ ਇੱਕ ਵਾਰੀ ਹਾਰ ਦਵਾਉਣਾ ਜ਼ਰੂਰੀ ਹੁੰਦਾ ਇੱਕ ਹੱਥ ਨਾਲ ਫੋਨ ਫੜਿਆ ਤਾਂ ਕੈਮਰਾ ਜਿਹੜਾ
ਗਿਆ ਜਿਹੜਾ ਨਿਕਲ ਗਿਆ ਵਿੱਚ। ਸੋ ਇੱਦਾਂ ਦਾ ਹੀ ਕੋਈ ਸਿਸਟਮ ਹੋਣਾ ਲੋਡ ਚੁੱਕਣਾ। ਜਮਾਂ ਨਾਲ ਲਾ ਦੇਈਏ ਉਹਦੇ पग बनी होती पानी जरूरी होंगी। हाँ जी हार्ड हेड जिदा किसी भी मैंडेटोरी जिदा मिल लिया इन्होंने जगह मैंडेटोरी होंगी जरूरी होंगी पानी तुम भावे पग बनते हो भावे नहीं बनते पग जो वीर बनते हैं फिर अक्सर की करते हैं कि हाड़ हाड़ के चाड़ जगाड़े लगा ना ये कड़ लेंदे विचों ते वो फिर पग उत्ते फेटा आ जाता तो उन्हें फिर हल्प हो जाती। जो तुम पग भी बनी है भावें मिल के हाड़ हेड पानी पूरी होती है रूल बनाए उन्होंने है ना सेफ्टी लिए बनाए ने कल तो माड़ी भी नहीं चाहिए लिया तो लाता इतने हम लगता वा कि गराज के गराज की ना सॉरी यार बे डोर ने वेयर हाउस के वो हम खुले ही रखते हैं आ फ्रंट वाला भी तो पिछे वाला भी क्योंकि हम ठंड नहीं हैगी उन्नी रखवा लीए बाबे बाहर थोड़ी थोड़ी हवा वगदी है। सो जिहड़ियां टारपां ने मैं उत्थे अंदर ही पा लैणी ने इत्थे ही उदां ही तां उत्थे जाके पाई दियां ने पता नहीं पहलां भी शायद मैं दिखाया तां मैनूं सेम अड्डा ते अज इत्थे पा लैणियां ने क्योंकि हवा तो बचे रहांगे टारपां खिलणगीआं नहीं बहुतियां ज्यादा। लो जी कम फिनिश अपना कर लिया लोड सिक्योर टारप सारा कुछ निकली हुण पाई गियर इन्ने कम सी ते इह वाला लोड जिहड़ा जाणा कैलगरी पर आप एक छोटा होर रखना ट्रेलर तो वो यार्ड के पे वो तो भी सारा कुछ करते हैं जाके दो घंटे की ड्राइव वापस डोमेंटन तक की तो वो बाद करते आप ब्लॉग में कंटिन्यू जा शायद कल न करा क्योंकि बड़ा लोड कल पहुँचा कल सवेरे पीस जोड़े उस ट्रक से ने वाले ट्रक से वह भी शायद लैके जाने यो लोड के नाल इधर मूव कर लाँगे। और जी उदा पहुँच गया मैं अपने एडमिंटन वापस तो इतने आगे ब्रेक की खिच तो एक मैं शीशे देखता सी एक लगता बंजी जी टुट गई इतों दिखनी हूँ पर एक बंजी पिछे टुट गई करके वो टार पे तुरी फिरती इधर उधर सो उन्होंने कर लाँगे सिक्योर जाने तो पहला होर बस फिलहाल अजे मैं घर जाना थोड़ा टाइम ब्रेक वगैरह लेने कुछ खा लीए। सो वीडियो में कंटिन्यू करता हुआ एक मिनट यार मैं गड्डी बैठा हाँ सो काम कर रहे आप एक कि जो इधर आ ट्रक है अपना जो लोड लैके आता शीशा टायर दिखा फिर थोड़ा देख जू आ ट्रक यो लोड जो हमने लैके आया है ना लोड के पिछे थोड़ा एक्सट्रा समान रख रहे हैं एल टी का लैस दैन ट्रक लोड सेगा सो मतलब कि जोड़ा भी कैलगरी जाना सो आप सोचे कि एक ही गेट के लै जाने सारे तो सारा सर बी ट्रेन तो रख लिया थोड़ा जहाँ होर यदि डिलीवरी जी एक्सट्रा होनी है एक्सट्रा मतलब कि एक डिफरेंट जगह से जाना पैना डिलीवरी कर सो कल जी आप डिलीवरी करनी है दो डिफरेंट जगह से करा तो ये अपनी यार्ड लै गए उत्तर ट्रक उपर रखिया ने आड़ी मशीन की वर्त ठीक है। सो यदि पहला जो उपर आड़ा वक्रा समान रखे यदि पहला डिलीवरी करा बाद चो हेठले लोड की कैलगरी जाके तो उस बाद एक उधरों लोड चक के वो लैके आवेंगे करते हैं आप कंटी ब्लॉग में सर सर वो देखियो देखिए कुछ
ਪਹੁੰਚਾ ਜੇ। ਲਓ ਜੀ ਇਹਨੂੰ ਕਹਿੰਦੇ ਆ ਘਿਓ ਨੂੰ ਭਾਂਡਾ। ਅੱਜ ਸਾਰਾ ਦਿਨ ਇਹੋ ਗੱਲ ਕਰਦਾ ਰਿਹਾ ਮੈਂ ਕਿ ਦਿਨ ਵਧੀਆ ਹੋ ਰਹੇ ਨੇ, ਦਿਨ ਵਧੀਆ ਹੋ ਗਏ ਨੇ, ਪਰ ਕਿੱਥੇ ਖੇੜਾ ਛੱਡਦੀ ਆ ਉਹ ਉਹਦੇ ਜ਼ੋਰਾਂ ਸ਼ੋਰਾਂ ਨਾਲ ਸਨੋਅ ਪੈ ਰਹੀ ਹੈ। ਇੱਧਰੋਂ ਕੈਲਗਰੀ ਵੱਲ ਨੂੰ ਜਾਂਦੇ ਹਾਂ ਅਤੇ ਜਦੋਂ ਤੱਕ ਮੈਨੂੰ ਲੱਗਦਾ ਵਾ ਕਿ ਐਡਵੈਂਟਰ ਵੀ ਪੈ ਹੀ ਜਾਣੀ ਆ ਹੁਣ, ਜਾਂ ਪੈ ਹੀ ਰਹੀ ਹੋਣੀ ਆ, ਮੈਂ ਚੈੱਕ ਨਹੀਂ ਕੀਤਾ। ਰਾਤ ਦੇ 2 ਵਜੇ ਨੇ ਮੈਂ ਕੈਲਗਰੀ ਪਹੁੰਚ ਚੱਲਿਆ ਸੀਗਾ, ਅੱਧੇ ਘੰਟੇ ਦਾ ਸਫ਼ਰ ਹੈਗਾ ਸੀ ਕੈਲਗਰੀ ਤੱਕ ਦਾ ਹੋਰ, ਜਿੱਥੇ ਮੈਂ ਜਾਣਾ ਲੋਡ ਦਾ ਹੁਣ ਪਹਿਲਾਂ, ਅਤੇ ਪਰ ਆਹ ਹਾਲ ਰਾਹ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਇਹਦੇ ਕਰਕੇ ਸਪੀਡ ਜਿਹੜੀ ਥੋੜ੍ਹੀ ਸਲੋਅ ਰੱਖਣੀ ਪੈ ਰਹੀ, ਜਿਹਦੇ ਕਰਕੇ ਵੱਧ ਟਾਈਮ ਲੱਗੂਗਾ ਹੁਣ। ਪਰ ਹੁਣ ਯਾਰ ਦੇਖ ਲਓ ਤੁਸੀਂ ਬਈ ਆਹ ਹਾਲ ਹੁੰਦਾ ਹੈ ਜਦੋਂ ਸੜਕ ਦੇਖਦੀ ਨਹੀਂ ਜਮਾਂ ਹੀ, ਤਾਂ ਸਲਿਪਰੀ ਹੋ ਜਾਂਦਾ ਬਹੁਤ ਜ਼ਿਆਦਾ। ਅਤੇ ਇੱਕ ਵੀਡੀਓ ਤੁਹਾਨੂੰ ਦੱਸਿਆ ਹੈਗਾ ਕਿ ਵੀ ਹਾਈਵੇ ਜਿਹੜਾ ਕਿੰਨਾ ਡੇਂਜਰਸ ਹੋ ਜਾਂਦਾ ਰਾਤ ਨੂੰ ਇੰਨੀ ਸਨੋਅ ਪੈਂਦੀ ਨੇ। ਬਾਕੀ ਕੀ ਬਣਦਾ ਆ ਉਹ ਤੁਹਾਨੂੰ ਸਵੇਰੇ ਜ਼ਰੂਰ ਦਿਖਾਵਾਂਗੇ, ਬਣੇ ਰਹੋ ਵਲੋਗ ਦੇ ਨਾਲ। ਓਕੇ ਜੀ ਤੁਹਾਡਾ ਬਾਏ ਬਾਏ, ਮਿਲਦੇ ਹਾਂ ਸਵੇਰੇ ਉੱਠ ਕੇ। ਇੱਥੇ ਕਿਤੇ ਪਾਰਕ ਲਾ ਲੈਂਦਾ ਹੁਣ ਇਹਨੂੰ, ਮੈਂ ਰੈਸਟ ਕਰਦਾ ਹਾਂ ਅਤੇ ਸਵੇਰੇ ਉੱਠ ਕੇ ਅਤੇ ਫਿਰ ਕਰਦੇ ਹਾਂ ਬਾਕੀ ਦੀ ਗੱਲਬਾਤ, ਸਫ਼ਰ ਕਰਦੇ ਹਾਂ ਜਾਰੀ। ਔਰ ਕਾਫੀ ਟਾਈਮ ਡਰਾਈਵ ਕਰਨ ਤੋਂ ਬਾਅਦ ਮਸਾਂ ਹੀ ਆ ਗਏ ਅਤੇ ਹੁਣ ਇੱਕ ਟਰੱਕ ਸਟਾਪ ਲੱਭਿਆ ਆ। ਇੱਥੇ ਥੋੜ੍ਹੇ ਜਿਹੇ ਟਰੱਕ ਟਰੁੱਕ ਲੱਗੇ ਨੇ, ਇੱਥੇ ਆਪਾਂ ਵੀ ਲਾਵਾਂਗੇ ਰਾਤ ਲਈ, ਕਿਉਂਕਿ ਸਨੋਅ ਸਟੋਰਮ ਜਿਹੜਾ ਵਾ ਬਹੁਤ ਹੀ ਦੁਖੀ ਕਰ ਰਿਹਾ, ਡਰਾਈਵ ਨਹੀਂ ਹੋ ਰਿਹਾ ਜਮਾਂ ਹੀ। ਸਨੋਅ ਤਾਂ ਤੁਸੀਂ ਦੇਖ ਹੀ ਰਹੇ ਹੋ ਕਿੰਨੇ ਜ਼ੋਰਾਂ ਸ਼ੋਰਾਂ ਦਾ ਪੈ ਰਹੀ ਹੈ ਨਾ। ਇੱਥੇ ਮੈਨੂੰ ਕਿ ਜਗ੍ਹਾ ਹੈਗੀ ਆ, ਹਾਂ ਮਤਲਬ ਕਿ ਇੱਥੋਂ ਟਰੱਕ ਇੱਕ ਲੰਘਣ ਜੋਗੀ ਜਗ੍ਹਾ ਛੱਡਤੀ ਹੈ, ਥੋੜ੍ਹਾ ਟਾਈਟ ਹੈ ਏਰੀਆ, ਅਤੇ ਇੱਥੇ ਕੋਈ ਆਉਣਾ ਹੋਵੇ ਕਿਵੇਂ ਲੰਘਣਾ ਹੋਵੇ ਲੰਘ ਸਕਦਾ। ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ੋਰਾਂ ਸ਼ੋਰਾਂ ਦਾ ਸਨੋਅ ਪੈ ਰਹੀ ਹੈ ਇੱਥੇ ਰਾਤ ਨੂੰ। ਇਹ ਹੋਪਫੁਲੀ ਦਿਨ ਤੱਕ ਸਵੇਰ ਤੱਕ ਕੱਲ੍ਹ ਸਵੇਰ ਤੱਕ ਠੀਕ ਹੋ ਜਾਏ ਬਚਾ ਆ, ਅਤੇ ਚਲੋ ਫਿਰ ਵੀ ਇੱਕ ਤੱਕ ਪਹੁੰਚ ਗਿਆ ਸੇਫਲੀ, ਚੰਗੀ ਗੱਲ ਹੈ। ਅਤੇ ਪੋਡਕਾਸਟ ਜੀ ਰਿਕਾਰਡ ਕਰਦਾ ਸੀ, ਹੁਣ ਉਹਨੂੰ ਐਡਿਟ ਕਰਕੇ ਪੋਲਣਾ ਆਇਆ। ਹਾਂਜੀ ਗਾਇਸ ਗੁੱਡ ਮਾਰਨਿੰਗ। ਲਓ ਜੀ ਅਗਲਾ ਦਿਨ ਆ ਗਿਆ, ਪਰ ਜਿਹੜੀ ਸਨੋਅ ਆ ਉਹ ਪੈਣੀ ਤੁਹਾਡੇ ਸਾਹਮਣੇ ਆ, ਨਹੀਂ ਹਟੀ ਸਹੀ ਰਾਤ। ਅਤੇ ਆਹ ਸੀਗਾ ਟਰੱਕ ਸਟਾਪ ਆ, ਰੈਸਟ ਏਰੀਆ ਜਿੱਥੇ ਰਾਤੀ ਲਾ ਕੇ ਲਾਇਆ ਸੀ ਟਰੱਕ, ਇੱਧਰ ਇੱਕ ਟਰੱਕ 'ਚ ਲੱਗਾ ਆ, ਬਾਕੀ ਸਾਰੇ ਜਿਹੜੇ ਚੱਲ ਗਏ ਸੀਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਸਨੋਅ ਪੈਂਦੀ ਰਹੀ ਆ, ਅਜੇ ਵੀ ਪਈ ਜਾਂਦੀ ਆ। ਅਤੇ ਟਰੱਕ ਦੀ ਮਾੜੀ ਜਿਹੀ ਇੱਕ ਵਾਰੀ ਵਾਕ ਰਾਊਂਡ ਕਰਕੇ ਸਾਰਾ ਕੁਛ ਸੈੱਟ ਆ, ਫਿਰ ਆਪਾਂ ਤੁਰਦੇ ਹਾਂ ਅਤੇ ਜਾ ਕੇ ਆਪਣਾ ਉੱਪਰ ਜਿਹੜਾ ਲੋਡ ਰੱਖਿਆ ਹੋਇਆ ਸੀ ਉਹ ਲਵਾਉਂਦੇ ਹਾਂ ਜਾ ਕੇ, ਜਿਹੜਾ ਬਾਕੀ ਆ ਦੂਜਾ ਉਹ ਵੀ ਲਵਾਉਂਦੇ ਹਾਂ। ਬਾਹਰ ਸਨੋਅ ਪੈਂਦੀ ਦੇ ਵਿੱਚ ਟਾਰਪਾਂ ਜਿਹੜੀਆਂ ਨੇ ਉਹ ਲਾਉਣੀਆਂ ਪੈਣੀਆਂ ਨੇ, ਪਰ ਚਲੋ ਕੋਈ ਗੱਲ ਨਹੀਂ, ਸਟਰਾਪਾਂ ਸਾਰੀਆਂ ਸੈੱਟ ਨੇ ਆਪਣੀਆਂ, ਜੋ ਹੈ ਸੋ ਹੈ ਨਾ। ਉਹ ਜਿਹੜਾ ਐਡਰੈਸ ਆ ਡਿਲੀਵਰੀ ਸਾਈਡ ਦਾ ਉਹ ਨਹੀਂ ਲੱਭ ਰਿਹਾ ਹੁਣ ਇਸ ਵੇਲੇ। ਹੁਣ ਮੈਂ ਇੱਥੇ ਇੱਕ ਯਾਰਡ ਦੇ ਵਿੱਚ ਆਇਆ ਸੀਗਾ, ਮੈਨੂੰ ਲੱਗੇ ਸ਼ਾਦੀ ਵਾਲਾ, ਪਰ ਜਿਹੜਾ ਜਦੋਂ ਆਪਾਂ ਮੈਪ ਦੇ ਵਿੱਚ ਉਹਦਾ ਐਡਰੈਸ ਪਾਉਂਦੇ ਹਾਂ ਕੁਛ ਆਉਂਦਾ ਨਹੀਂ ਉਹਦਾ। ਪਹਿਲਾਂ ਉੱਧਰੋਂ ਸਿੰਡੀਕੇਟ ਟਰਾਂਸਪੋਰਟ ਵਾਲਿਆਂ ਦੇ ਟਰੱਕ ਹੈਡ ਚੱਲ ਗਿਆ ਸੀ, ਹੁਣ ਇਹਨਾਂ ਦੇ ਐਂ ਵੀ ਕਹਿੰਦੇ ਸਾਡਾ ਨਹੀਂ ਗਾ। ਹੋਰ ਦੇਖਦੇ ਆਲੇ ਦੁਆਲੇ ਕਿਤੇ ਚੈੱਕ ਕਰਦੇ, ਫਿਰ ਯੂ ਟਰਨ ਮਾਰ ਕੇ ਵਾਪਸ ਘੁੰਮਾਉਣਾ ਪੈਣਾ। ਠੰਡ ਹੋ ਗਈ ਯਾਰ, ਠੰਡ ਹੋ ਗਈ ਆ। ਸੋ ਯਾਰਡ ਤਾਂ ਲੱਭ ਗਿਆ ਇਹਨਾਂ ਦਾ ਟੀ ਟੀ ਡਬਲਯੂ ਵਾਲਿਆਂ ਦਾ, ਪਰ ਇਹਨਾਂ ਦੇ ਗੇਟ ਹੀ ਬਹੁਤ ਜ਼ਿਆਦਾ ਨੇ, ਹੁਣ ਜਿਹੜਾ ਦੂਜਾ ਗੇਟ ਹੈ ਇੱਕ ਉੱਧਰ ਨੂੰ ਜਾਣਾ ਪੈਣਾ, ਸੋ ਇੱਥੋਂ ਫਿਰ ਇੱਕ ਵਾਰੀ ਫਿਰ ਯੂ ਟਰਨ ਮਾਰਨੀ ਪੈਣੀ ਆ, ਕਿਉਂਕਿ ਬਹੁਤ ਵੱਡਾ ਯਾਰਡ ਹੈ, ਕਹਿੰਦੇ 40 ਏਕੜ ਦਾ ਯਾਰਡ ਹੈ। ਕਿੱਥੇ ਮੈਨੂੰ ਪਤਾ ਟੀ ਟੀ ਡਬਲਯੂ ਜਾਣਾ, ਕਹਿੰਦਾ ਹੈ 40 ਏਕੜ ਦਾ ਯਾਰਡ ਹੈ, ਦੱਸ ਕੀ ਜਗ੍ਹਾ ਕਿਹੜੀ 'ਤੇ ਜਾਣਾ ਹੈ। ਮੈਂ ਜਿੱਥੇ ਕਿਤੇ ਸ਼ਿਪਿੰਗ ਰਿਸੀਵਿੰਗ ਕਰਦੇ ਉੱਥੇ ਜਾਣਾ ਹੋਊਗਾ, ਫਿਰ ਕਹਿੰਦਾ ਕਿ ਉਹ ਪੜਲਾ ਗੇਟ ਨੰਬਰ 3 ਆ ਉੱਧਰ, ਤੁਸੀਂ ਦੇਖ ਸਕਦੇ ਹੋ। ਦੇਖਦਾ ਵੀ ਅੱਜ ਤਾਂ ਸਾਫ਼ ਨਹੀਂ ਬਹੁਤਾ, ਸਾਰੇ ਮੈਨੂੰ ਚਿੱਟਾ ਚਿੱਟਾ ਹੋਇਆ ਪਿਆ। ਬਸ ਯਾਰ ਹੁਣ ਸਨੋਅ ਨੂੰ ਬਸ ਕਰੋ। ਸੋ ਆਹ ਹੈਗਾ ਇਹਨਾਂ ਦਾ ਗੇਟ ਨੰਬਰ 1। ਸੋ ਆਹ ਸਾਰਾ ਇੱਧਰਲੇ ਬੰਨੇ ਜਿੰਨੀਆਂ ਬਿਲਡਿੰਗ ਆ ਉਹਦੀ ਪਰਦੀ ਸਾਈਡ 'ਤੇ ਵੀ ਸਾਰਾ ਇਹਨਾਂ ਦਾ ਸੇਮ ਯਾਰਡ ਆ, ਜਿੱਥੇ ਡਿਲੀਵਰੀ ਹੋਣੀ ਆਪਣੀ। ਇੱਥੇ ਕੋਈ ਕਹਿੰਦਾ ਬੰਦਾ ਹੈਗਾ ਨਹੀਂ ਉੱਥੇ ਗੇਟ 'ਤੇ, ਇਕੱਲਾ ਸਟਾਪ ਕਰਕੇ ਉਹ ਗਾਂਹ ਜਾਣਾ ਆ ਉਹ ਵਾਲੀ ਬਿਲਡਿੰਗ ਦੇ ਵਿੱਚ ਸਾਹਮਣੇ ਵੀ ਆਪਣੀ।
ਸਪੀਡ ਦਾ ਇੱਥੇ ਸਾਈਨ ਵੀ ਲੱਗਾ ਹੈ ਕਿ 10 ਕਿਲੋਮੀਟਰ ਪਰ ਆਵਰ ਦੀ ਸਪੀਡ ਹੈ ਇੱਥੇ। 10 'ਤੇ ਚੱਲਾਂਗੇ ਆਪਾਂ ਨੂੰ। ਬਹੁਤ ਬੰਪੀ ਯਾਰ ਯਾਰ, ਵੇਟ ਕਰ ਰਿਹਾ ਮੈਂ। ਜਦੋਂ ਆਉਂਦੇ ਆ ਮੇਰਾ ਲੋਡ ਲਾਉਣ, ਮੈਂ ਗੱਲ ਕਰਕੇ ਆਇਆ ਅੰਦਰ ਆ ਬਿਲਡਿੰਗ ਦੇ ਅੰਦਰ, ਤੱਕ ਯਾਰ ਮਿੱਤਰ ਮਿਲ ਗਿਆ ਸੀਗਾ ਉੱਥੇ। ਜਿਹੜੀ ਫੈਸਿਲਿਟੀ ਇਹਦੀ ਇਹਨਾਂ ਦੀ ਛੋਟੀ ਜੀ, ਛੋਟੀ ਜੀ ਨਹੀਂ, ਬਹੁਤ ਵੱਡੀ। ਇਹਦੀ ਇੱਕ ਟੂਰ ਦੇ ਦਿੰਦਾ ਤੁਹਾਨੂੰ। ਉੱਦਾਂ ਇਹ ਸਿਸਟਮ ਹੈ, ਜਿੱਦਾਂ ਇੱਕ ਕਾਰਾਂ ਦਾ ਪਾਰਕਿੰਗ ਲਾਟ ਹੈ ਇੱਥੇ, ਮਿਸਾਂ ਨਾਲ ਜਿਹੜੇ ਇੰਪਲੋਈ ਵਗੈਰਾ ਕੰਮ ਵਗੈਰਾ ਕਰਦੇ ਨੇ, ਗੱਡੀਆਂ ਆਪਣੀਆਂ ਇੱਥੇ ਲਾ ਲੈਂਦੇ ਹੋਣੇ ਆ, ਹੈ ਨਾ। ਇਹ ਜਿਹੜਾ ਯਾਰਡ ਦਾ ਐਂਡ ਹੈ, ਇੱਥੋਂ ਤੱਕ ਹੀ ਹੈ ਯਾਰਡ ਜਿਹੜਾ ਇਹਨਾਂ ਦਾ। ਜਾਂ ਜਿਹੜੀ ਇਹਨਾਂ ਦੀ ਫੈਸਿਲਿਟੀ ਹੈ, ਅਤੇ ਜਿੱਦਾਂ ਉਹ ਹੈਗੀ ਹੈ ਬਿਲਡਿੰਗ ਏ ਪਰਾਂ, ਉਹ ਵਾਲੀ ਉਹ ਬਿਲਡਿੰਗ ਏ ਆ। ਇੱਧਰ ਆ ਹੈਗੀ ਹੈ ਬਿਲਡਿੰਗ ਬੀ, ਜਿੱਥੇ ਮੈਨੂੰ ਜਾਣ ਨੂੰ ਕਿਹਾ ਸੀ। ਇਹਦੇ ਅੰਦਰ ਲੋਹੇ ਦਾ ਕੋਈ ਨਾ ਕੋਈ ਕੰਮ ਕੁੰਮ ਕਰੀ ਜਾਂਦੇ ਆ। ਬਿਲਡਿੰਗ ਮਟੀਰੀਅਲ ਆ ਜਿਹੜਾ, ਬਿਲਡਿੰਗ ਜਿੱਦਾਂ ਉੱਥੇ ਸ਼ੀਟ ਮੈਟਲ ਮੈਨੂਫੈਕਚਰ ਕਰਦੇ, ਜਿੱਦਾਂ ਉੱਥੇ ਲਿਖਿਆ ਹੋਇਆ ਸਾਈਨ ਦੇ ਉੱਪਰ ਕਿ ਸ਼ੀਟ ਮੈਟਲ ਜਿਹੜਾ ਬਣਦਾ ਇੱਥੇ, ਅਤੇ ਇੱਧਰ ਵੀ ਉਹੀ ਚੀਜ਼ ਹੀ ਆ, ਲੋਹੇ ਦਾ ਜਿਹੜਾ ਕੁਛ ਨਾ ਕੁਛ ਬਣਾਈ ਜਾਂਦੇ। ਹੁਣ ਸਾਨੂੰ ਕੰਸਟਰਕਸ਼ਨ ਬਾਰੇ ਬਹੁਤਾ ਕੁਛ ਪਤਾ ਨਹੀਂ, ਪਰ ਹਾਂ ਕੰਸਟਰਕਸ਼ਨ ਦਾ ਜਿਹੜਾ ਸਮਾਨ ਹੈ ਉਹ ਬਣਾਈ ਜਾਂਦੇ। ਉਹੀ ਲੈ ਕੇ ਆਇਆ ਸੀਗਾ ਮੈਂ, ਆੜੇ ਪਿੱਛੇ ਪਏ ਆ ਬੰਡਲ, ਜਿਹੜੇ ਇਹਨਾਂ ਦੇ ਲਾਉਣੇ ਆ, ਜਿਹੜੇ ਲਾਉਣਗੇ ਹੁਣ ਜਲਦੀ। ਪਤਾ ਨਹੀਂ, ਟਾਈਮ ਕਾਫੀ ਲੱਗ ਜਾਂਦੇ ਆ, ਤਾਂ ਆਪਾਂ ਨੂੰ ਕਾਹਲੀ ਵੀ ਆ, ਕਿਉਂਕਿ ਦੋ ਲੋਡ, ਇਹ ਵੀ ਲੋਡ ਲਾਉਣਾ ਫਿਰ ਆੜਾ, ਦੂਜਾ ਵੀ ਲਾਉਣਾ ਟਾਪ ਵਾਲਾ, ਇੱਕ ਲੋਡ ਚੁੱਕਣਾ ਵੀ ਆ, ਅਤੇ ਟਾਈਮ ਆਪਣੇ ਕੋਲ ਬਹੁਤਾ ਜ਼ਿਆਦਾ ਹੈਗਾ ਨਹੀਂ। ਅਤੇ ਉੱਦਾਂ ਹੋਰ ਦੇਖ ਲਓ ਵੀ ਆਹ ਇਹਨਾਂ ਦੇ ਬਾਹਰ ਇੱਕ ਸਟੋਰੇਜ ਵਾਲਾ ਏਰੀਆ ਜਿਹਾ ਬਣਿਆ, ਹੈ ਨਾ, ਜਿਸ ਨਾਲ ਸਮਾਨ ਵਗੈਰਾ ਸਟੋਰ ਕੀਤਾ ਹੋਇਆ ਬਾਹਰੀ ਯਾਰਡ ਦੇ ਵਿੱਚ। ਇਹ ਸਿਰਫ ਆਹ ਵਾਲਾ ਏਰੀਆ ਵਾ ਇਸ ਜਗ੍ਹਾ ਦਾ। ਇੱਦਾਂ ਹੀ ਉੱਧਰਲੀ ਪਰਲੀ ਜਗ੍ਹਾ, ਪਰਲੀ ਸਾਈਡ ਵੀ ਮੈਂ ਸਾਨੂੰ, ਜਿੱਦਾਂ ਉਹ ਵੀ ਦੱਸਦਾ ਸੀ ਕਿ 40 ਏਕੜ ਜਗ੍ਹਾ ਆ, 40 ਏਕੜ ਜਗ੍ਹਾ ਦੇ ਵਿੱਚ ਆ ਸਾਰਾ ਕੁਛ ਕਰਦੇ, ਜੋ ਵੀ ਕਰਦੇ। ਅਤੇ ਇੱਥੇ ਵੀ ਕੁਛ ਕੰਟੇਨਰ ਲੱਗੇ ਆ, ਉੱਧਰੋਂ ਮੈਂ ਆਇਆ ਸੀ। ਅਤੇ ਇਹਨਾਂ ਕੀ ਆ, ਹੈ ਨਾ, ਜਿੱਦਾਂ ਉਹ ਕਰੇਨ ਹੈ ਉੱਪਰ ਰੇਲਿੰਗ ਦੇ ਉੱਪਰ ਜਿਹੜੀ ਆ ਰਹੀ ਬਾਹਰ ਨੂੰ ਹੌਲੀ ਹੌਲੀ, ਆ ਯੈਲੋ ਕਲਰ ਦੀ, ਇਹਦੇ ਸਾਹਮਣੇ ਉਹ ਪੀਲ ਜੀ ਬੱਦੀ ਆ, ਇਹ ਮਤਲਬ ਕਿ ਸਿੱਧੀ ਅੰਦਰ ਉਹ ਗੇਟ ਜਿਹਾ ਖੋਲ ਕੇ ਲੈ ਜਾਂਦੇ ਆ, ਉੱਥੇ ਕੰਮ ਵਗੈਰਾ ਕਰ ਲੈਂਦੇ ਹੋਣੇ। ਜਿੱਦਾਂ ਹੁਣ ਆਈ ਜਾਂਦੀ ਬਾਹਰ ਨੂੰ, ਹੈਗੇ ਲੱਗਦਾ ਮਰਜ਼ੀ ਦੇ ਮਾਲਕੀ ਨੇ, ਟਾਈਮ ਬਹੁਤ ਲਾਈ ਜਾਂਦੇ, ਫਿਰ ਜਾ ਕੇ ਮੱਥਾ ਖਾਨਾ ਘੜੀ ਚੱਲ ਪਊ, ਇੰਨਾ ਟਾਈਮ ਤੋਂ ਲਾਈ ਜਾਂਦਾ ਆ। ਯੂ ਫਾਈਂਡ ਸਮਵਨ? ਨੋ ਵਨ ਟਾਕ ਟੂ ਮੀ, ਨੋ। ਆ ਜਸ ਆਸਕ ਹਿਮ ਫਾਰ ਸਮ ਸਟਫ ਔਰ ਟਾਕ ਟੂ ਟਰੱਕ, ਆਈ ਡੋਨਟ ਨੋ, ਹੀ ਇਜ਼ ਦ ਰੀਸੀਵਰ। Is that guy over there? Oh, wala hai. Kyun nahi karte hain gal ki kinda hai? Ye wala receiver hai. Excuse me, buddy. How are you? Good. How about delivery from there? They might not be accepting it yet. Might not be accepting it yet? They, I don't know, I gotta go talk to them first. What do you mean? They need it to be clean and tarped. If it's dirty, they're not allowed to accept it, so I gotta go ask them. So I'll be back. You might have to be reloaded, I don't know yet. Who do you gotta ask? Manager. Is he around? Yep. I gotta go film a picture and see what to do. Okay. That'll be bad. ਲਓ ਜੀ, ਉੱਪਰੋਂ ਲੋਡ ਜਿਹੜਾ ਉਹ ਲਾ ਰਹੇ ਆ ਹੁਣ, ਪਰ ਇਹ ਲੋਡ ਉੱਥੇ ਨਹੀਂ ਲਾ ਰਹੇ ਜਿੱਥੇ ਮੈਂ ਪਹਿਲਾਂ ਸੀਗਾ। ਸੋ ਮੈਂ ਪੂਰਾ ਟਾਈਮ ਵਲੋਗ ਨਹੀਂ ਕੀਤਾ ਬਾਅਦ ਦੇ ਵਿੱਚ, ਅਤੇ ਹੋਇਆ ਇੱਦਾਂ ਕਿ ਉਹਨਾਂ ਨੇ ਲੋਡ ਜਿਹੜਾ ਸੀ ਸਾਡਾ ਲਿਆ ਨਹੀਂ। ਕਹਿੰਦੇ ਕਿ ਇਹਦੇ ਉੱਪਰ ਟਾਰ ਪਾਉਣੀ ਸੀਗੀ, ਇੰਨੇ ਕੁ ਦੇ ਉੱਪਰ ਕਹਿੰਦੇ ਟਾਰ ਪਾਉਣੀ ਸੀ, ਤਾਂ ਕਰਕੇ ਸਾਨੂੰ ਵਾਪਸ ਲੈ ਕੇ ਜਾਣਾ ਪੈ ਰਿਹਾ। ਅਤੇ ਪਰ ਜਿਹੜਾ ਦੂਜਾ ਉਹਦੇ ਹੇਠਾਂ ਲੋਡ ਸੀ ਉਹਦਾ ਸਾਨੂੰ ਲਾਉਣਾ ਹੀ ਪੈਣਾ, ਹੈ ਨਾ। ਸੋ ਵਾਲੀ ਜਗ੍ਹਾ 'ਤੇ ਹੁਣ ਆਇਆ ਵਾਂ, ਜਿਹੜਾ ਉੱਪਰਲਾ ਉਹਨੂੰ ਪਹਿਲਾਂ ਸਾਈਡ 'ਤੇ ਕਰਕੇ ਥੋੜ੍ਹਾ ਹੇਠਲਾ ਉਹਨੂੰ ਲਾਵਾਂਗੇ। ਥੋੜ੍ਹਾ ਯਾਰ ਮਿੱਤਰ ਆ, ਉਹਨੇ ਮਦਦ ਕਰਤੀ, ਵੈਸੇ ਕਹਿੰਦਾ ਕਿ ਲਾ ਦਿੰਦੇ ਤੇਰਾ, ਉਹ ਲਾ ਰਿਹਾ ਵਾ। ਇਟਸ ਜਸਟ ਵਨ ਔਨ ਦੀ ਅਦਰ ਸਾਈਡ, ਦੈਟਸ ਇਟ, ਆਈ ਥਿੰਕ ਵੀ ਆਰ ਗੁੱਡ ਹੇਅਰ। ਓ, ਆਈ ਗਾਟ ਦੀ ਅਦਰ ਸਾਈਡ। ਓ, ਵੀ ਆਰ ਗੁੱਡ? ਯਾ।
It's just the damage then. Yeah, I'm not gonna be able to get it for you. I'll just pull the tarp. It's just... Yeah, we'll just go from there. Awesome, yeah. Thank you. लो जी हूँ टारपा वगैरह जो लाती ने लोड रा लथ रहा हौली हौली हूँ इन्हें हम बन लिए कट्ठिया कर दी है ना सच इन्हों का तुम वो नहीं दिखाया यार्ड नहीं दिखाया तो वाला है ना सी लंबर वाला यार्ड है वो मेटल वाला सी लोहे वाला ये लक्कड़ वाला आ बिल्डिंग प्रोडक्ट्स बनते इतने भी उदा रखता समान साइड से बच जो लोड दत्ते ट्रक के उत्तों तो चुक के आप वापस इधर रख लेंगे ये ले लेंगे वापस बनता पहली बार देख रहे हैं कि धुप चढ़ी है पूरी तो धुप के स्नो पै रही है अजीब ही चीजा होंगे ने कभी कभी पर मैं दिखनी कि नहीं स्नो हूँ पर स्नो पै रही है थोड़ी थोड़ी पूरी धुप चढ़ी के सो इतने ट्रक लैके लाया मैं फ्लाइंग जे पैट्रो पैट्रो की ना फ्लाइंग जे ट्रक स्टॉप के उत्ते पिछे वाला लोड आ उधर चलिया सीगा मैं उत्थे स्टोर के अंदर चलिया सी कुछ खाने नूं लभण कि जो भुख लगती है फिर लो जी खा पी लिया सीगा ते इत्थे रात कढ लैणी है हुण इहो ट्रक स्टॉप ते ते रात हो भी गई काफ़ी नेरा हो गया हुण ते बाकी दी व्लॉग जिहड़ी कल दी है कल सवेरे करदे आ जारी इहो लोड जिहड़ा पिछे आ इह लवाउणा आ इक चुकणा आ नहीं पहला चुकणा आ फिर लवाउणा आ इहनूं सैट जे करना पैणा इस हिसाब नाल कि दूजा वी फिट आ जाए कई कुछ करना कल सवेरे कल भी देखियो जरूर ब्लॉग कल वाली जिहड़ी आउणी आ अज हुण मैं एडिट करके जिहड़ी हुणे पा देणी आ सॉरी कल वाली ब्लॉग मतलब कि आहड़ा लास्ट सीन जिहड़ा वा इह मैं राइट वे हुणे पा के ते हुणे एडिट करदा लगा आई मीन पोस्ट करदा लगा बस सो बाकी दी ब्लॉग आपां करदे कंटिन्यू कल नूं सबसक्राइब कर लो जे तुसीं हुण तक नहीं कीता ते अगली ब्लॉग जिहड़ी मिस नहीं करनी चाहुंदे ऑलराइट टाटा बाय बाय सति श्री अकाल सच कमेंट करो पॉडकास्ट करनी है आपको कोई सवाल जवाब कुछ करो कुछ पूछना वा कुछ दसना वा कमेंटा लिखो जरूर आप एक पॉडकास्ट भी बना रहे हैं हम पॉडकास्ट के जवाब देवे सारी चीज़ें